ਲਿਸਨਿੰਗ, ਰਾਈਟਿੰਗ ਤੇ ਸਪੀਕਿੰਗ ਤਿੰਨੋਂ ਵਧੀਆ ਤਰ੍ਹਾਂ ਹੋ ਜਾਂਦੇ ਨੇ। ਤਿੰਨਾਂ ਚੋਂ 7 ਬੈਂਡ ਆ ਜਾਂਦੇ ਨੇ, 7 ਤੋਂ ਅਬਵ ਵੀ ਆ ਜਾਂਦੇ ਨੇ। ਪਰ ਪੰਗਾ ਪੈਂਦਾ ਰੀਡਿੰਗ 'ਚ। ਬਹੁਤ ਸਾਰੇ ਸਟੂਡੈਂਟਸ ਨੂੰ ਡਾਊਟ ਹੈ ਰੀਡਿੰਗ ਦੇ ਵਿੱਚ। ਆਪਾਂ ਰੀਸੈਂਟਲੀ ਸਰਵੇ ਕੀਤਾ ਸੀਗਾ ਜਿਹਦੇ ਵਿੱਚ 80% ਸਟੂਡੈਂਟਸ ਨੇ ਕਿਹਾ ਵੀ ਸਾਨੂੰ ਰੀਡਿੰਗ ਸਭ ਤੋਂ ਜ਼ਿਆਦਾ ਔਖੀ ਲੱਗਦੀ ਆ। ਸੋ ਮੈਂ ਸੋਚਿਆ ਵੀ ਚਲੋ ਇਹਦੇ ਤੇ ਕੋਈ ਨਾ ਕੋਈ ਆਪਾਂ ਵੀਡੀਓ ਅਪਲੋਡ ਕੀਤੀ ਜਾਵੇ। ਇਸ ਤੋਂ ਪਹਿਲਾਂ ਵੀ ਆਪਾਂ ਵੀਡੀਓ ਅਪਲੋਡ ਕੀਤੀ ਸੀਗੀ, ਜੇ ਕਿਸੇ ਨੇ ਉਹ ਨਹੀਂ ਦੇਖੀ ਤਾਂ ਉਹ ਜ਼ਰੂਰ ਦੇਖਿਓ ਕਿਉਂਕਿ ਉਹ ਪਹਿਲਾ ਸਟੈਪ ਹੈ ਆਪਣੀ ਅੱਜ ਦੀ ਵੀਡੀਓ ਦਾ। ਠੀਕ ਹੈ, ਅੱਜ ਆਪਾਂ ਦੇਖਾਂਗੇ ਸਭ ਤੋਂ ਇੰਪੋਰਟੈਂਟ ਚੀਜ਼। ਸਭ ਤੋਂ ਪਹਿਲਾਂ ਸਭ ਤੋਂ ਇੰਪੋਰਟੈਂਟ ਚੀਜ਼ ਮੈਂ ਤੁਹਾਨੂੰ ਦੱਸ ਦਿਆਂ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਕਿਹੜੀਆਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਸੋ ਲੈਟਸ ਸਟਾਰਟ। ਇਹ ਜਿਹੜੀ ਰੀਡਿੰਗ ਦੇ ਵਿੱਚ ਜਿਹੜੀਆਂ ਮੈਂ ਟਿਪਸ ਤੁਹਾਨੂੰ ਦੱਸ ਰਿਹਾ ਇਹ ਅਕੈਡਮਿਕ ਤੇ ਜੀਟੀ ਦੋਨਾਂ ਲਈ ਵੈਲਿਡ ਹੋਣਗੀਆਂ। ਠੀਕ ਹੈ, ਸਭ ਤੋਂ ਪਹਿਲਾਂ ਰੀਡਿੰਗ। ਬਹੁਤ ਸਾਰੇ ਸਟੂਡੈਂਟਸ ਸਭ ਤੋਂ ਪਹਿਲਾ ਕਾਰਨ ਵੀ ਆਪਾਂ ਨੂੰ ਰੀਡਿੰਗ, ਜਿਹੜੇ ਆਪਾਂ ਲੋਕ ਆ, ਆਪਾਂ ਪੰਜਾਬੀ ਜਿਹੜੇ ਹੈਗੇ ਆ, ਆਪਾਂ ਨੂੰ ਰੀਡਿੰਗ ਕੋਈ ਵੀ ਹੈ ਜਾਂ ਸਟੂਡੈਂਟ ਐਕਚੁਅਲੀ ਗੱਲ ਪਤਾ ਕੀ ਹੈ ਵੀ ਸਟੂਡੈਂਟ ਟੂ ਸਟੂਡੈਂਟ ਡਿਪੈਂਡ ਕਰਦਾ ਵੀ ਸਟੂਡੈਂਟ ਨੂੰ ਕਿਹੜਾ ਮੋਡਿਊਲ ਡਿਫਿਕਲਟ ਲੱਗਦਾ ਹੁੰਦਾ। ਸਪੋਜ਼ ਜਿਹੜਾ ਜ਼ਿਆਦਾ ਬੋਲਣ ਵਾਲਾ ਬੱਚਾ ਜਾਂ ਜਿਹੜਾ ਬਹੁਤ ਜ਼ਿਆਦਾ ਐਕਟਿਵ ਆ, ਜਿਹੜਾ ਬਹੁਤ ਕੌਨਫੀਡੈਂਟ ਆ, ਉਹਨੂੰ ਸਪੀਕਿੰਗ ਸਭ ਤੋਂ ਜ਼ਿਆਦਾ ਈਜ਼ੀ ਮੋਡਿਊਲ ਲੱਗਦਾ ਨਾ। ਠੀਕ ਹੈ, ਜਿਹੜਾ ਬੱਚੇ ਨੂੰ ਲਿਖਣਾ ਪੜ੍ਹਨਾ ਪਸੰਦ ਆ ਉਹਨਾਂ ਨੂੰ ਰਾਈਟਿੰਗ ਤੇ ਰੀਡਿੰਗ ਬਹੁਤ ਈਜ਼ੀ ਲੱਗਦੀ ਆ। ਬਹੁਤ ਸਾਰੇ ਸਟੂਡੈਂਟਸ ਤੁਸੀਂ ਆਪਣੀ ਕਲਾਸ ਦੇ ਵਿੱਚ ਜਿਹੜੀ ਵੀ ਇੰਸਟੀਟਿਊਟ ਦੇ ਵਿੱਚ ਪੜ੍ਹਦੇ ਹੋ, ਤੁਸੀਂ ਆਪਣੇ ਆਲੇ ਦੁਆਲੇ ਦੇਖੋ, ਉਹਨਾਂ 'ਚੋਂ ਇੱਕ ਅੱਧਾ ਬੱਚਾ ਇੱਦਾਂ ਦਾ ਹੋਊਗਾ ਜਿਹਨੂੰ ਬਹੁਤ ਜ਼ਿਆਦਾ ਰੀਡਿੰਗ ਸੌਖੀ ਲੱਗਦੀ। ਉਹਨੂੰ ਕਹਿੰਦਾ ਯਾਰ ਮੈਂ ਤਾਂ ਰੀਡਿੰਗ ਵੀ ਕਰ ਦਿੰਦਾ, ਨਾਲੇ ਉਹਨੂੰ ਪਤਾ ਵੀ ਨਹੀਂ ਹੁੰਦਾ ਵੀ ਮੈਂ ਕਿਵੇਂ ਕਰਦਾ। ਜਸਟ ਗੱਲ ਕੀ ਆ, ਉਹਨੂੰ ਪੜ੍ਹਨਾ ਵਧੀਆ ਲੱਗਦਾ। ਪਰ ਆਪਾਂ ਜਿਹੜੇ ਹੈਗੇ ਆ ਪੰਜਾਬੀ, ਆਪਾਂ ਉਹਨੂੰ ਕਿੱਥੇ ਪੜ੍ਹਨਾ ਪੁੜ੍ਹਨਾ ਆਪਾਂ ਨੂੰ ਨਹੀਂ ਪਸੰਦ ਹੈਗਾ ਯਾਰ। ਆਪਾਂ ਮਰ ਸਕਦੇ ਹਾਂ। ਠੀਕ ਹੈ, ਮੈਂ ਵੀ ਪੰਜਾਬੀ ਆ, ਮੈਨੂੰ ਵੀ ਰੀਡਿੰਗ ਬਾਹਲੀ ਜ਼ਿਆਦਾ ਨਹੀਂ ਪਸੰਦ ਹੈਗੀ। ਸੋ ਇਹੀ ਕਾਰਨ ਆ ਜਿਹਦੇ ਕਰਕੇ ਇਹ ਆਪਣਾ ਜਿਹੜਾ ਮਾਈਂਡ ਸੈਟ ਹੈ ਨਾ ਵੀ ਆਪਾਂ ਨੂੰ ਰੀਡਿੰਗ ਨਹੀਂ ਵਧੀਆ, ਆਪਾਂ ਨੂੰ ਪੜ੍ਹਨਾ ਨਹੀਂ ਅਸਲ 'ਚ ਬਾਹਲਾ ਜ਼ਿਆਦਾ। ਕਿਉਂਕਿ ਬਹੁਤ ਸਾਰੇ ਸਟੂਡੈਂਟਸ ਆਪਾਂ ਦੇਖਦੇ ਹਾਂ ਵੀ 70% ਜਿਹੜੇ ਹੈਗੇ ਆ ਆਪਾਂ ਨੂੰ ਬਾਹਲਾ ਜ਼ਿਆਦਾ ਇਹ ਨਹੀਂ ਹੈਗਾ ਵੀ ਆਪਾਂ ਨਲਾਇਕ ਨਹੀਂ ਹੈਗੇ। ਜੇ ਇੱਕ ਚੀਜ਼ ਪੜ੍ਹ ਲਈ ਇੱਕ ਵਾਰੀ ਉਹ ਆਪਣੇ ਦਿਮਾਗ 'ਚ ਬਹੁਤ ਚੰਗੀ ਤਰ੍ਹਾਂ ਪੈ ਜਾਂਦੀ ਆ। ਇੱਦਾਂ ਨਹੀਂ ਹੈਗਾ, ਨਲਾਇਕ ਨਹੀਂ ਹੈਗੇ, ਪਰ ਪੜ੍ਹਨਾ ਨਹੀਂ ਪਸੰਦ, ਬਸ ਨਹੀਂ ਪੜ੍ਹਨਾ ਪਸੰਦ। ਸਾਡਾ ਧਿਆਨ ਹੈਗਾ ਸਪੋਰਟਸ ਐਂਡ ਅਦਰ ਥਿੰਗਸ ਵੱਲ। ਸੋ ਬਟ ਇੱਥੇ ਆਪਣੇ ਕੋਲ ਚੋਇਸ ਹੈ ਨਹੀਂ ਕੋਈ ਹੋਰ। ਜੇ ਆਪਾਂ ਬਾਹਰ ਜਾਣਾ ਤਾਂ ਆਪਾਂ ਨੂੰ ਰੀਡਿੰਗ ਕਰਨੀ ਹੀ ਪੈਣੀ ਹੈ। ਸੋ ਇਹ ਇੱਕ ਤੁਸੀਂ ਆਪਣਾ ਮੋਟਿਵ ਬਣਾਓ ਵੀ ਯਾਰ ਰੀਡਿੰਗ ਕਰਨੀ ਹੀ ਪੈਣੀ ਹੈ। ਜੇ ਤੁਸੀਂ ਇਹ ਆਪਣੇ ਦਿਮਾਗ 'ਚ ਪਾ ਲਿਆ ਵੀ ਯਾਰ ਇੱਕ ਘੰਟਾ ਆਪਾਂ ਨੂੰ ਪੜ੍ਹਨਾ ਹੀ ਪੈਣਾ। ਜੇ 1 ਘੰਟਾ ਸਹੀ ਤਰ੍ਹਾਂ ਪੜ੍ਹ ਲਏ ਤਾਂ ਆਪਾਂ ਬਾਹਰ ਪਹੁੰਚ ਜਾਵਾਂਗੇ। ਬਾਹਰ ਜਾ ਕੇ ਤੁਸੀਂ ਜੋ ਮਰਜ਼ੀ ਕਰਿਓ, ਜੋ ਮਰਜ਼ੀ ਕਰੀ ਜਾਇਓ। ਠੀਕ ਹੈ, ਸੋ ਇਹ ਇੱਕ ਜਿਹੜਾ ਆਪਣਾ ਮਾਈਂਡ ਸੈਟ ਹੈ ਇਹ ਆਪਾਂ ਨੂੰ ਚੇਂਜ ਕਰਨਾ ਪੈਣਾ। ਬਹੁਤ ਸਾਰੇ ਸਟੂਡੈਂਟਸ ਦੇ ਬਹੁਤ ਵਾਰ ਇੱਕੋ ਹੀ ਗੱਲ ਕਹਿੰਦੇ ਆ ਵੀ ਸਰ ਰੀਡਿੰਗ ਔਖੀ ਆ। ਜਿਹੜੀ ਚੀਜ਼ ਆਪਾਂ ਬੋਲਦੇ ਆ ਉੱਦਾਂ ਹੀ ਹੋ ਜਾਂਦਾ ਹੁੰਦਾ ਫਿਰ। ਠੀਕ ਹੈ, ਰੀਡਿੰਗ ਔਖੀ ਨਾ ਕਹੋ, ਰੀਡਿੰਗ ਇੱਦਾਂ ਨਾ ਕਹੋ ਵੀ ਔਖੀ ਆ। ਰੀਡਿੰਗ ਕਹੋ ਵੀ ਹਾਂ ਮੈਂ ਕਰੂੰਗਾ, ਔਖੀ ਜ਼ਰੂਰ ਹੈ ਪਰ ਕਰਨੀ ਪੈਣੀ ਆ। ਠੀਕ ਹੈ, ਕਰਨੀ ਹੀ ਪੈਣੀ ਆ। ਰੀਡਿੰਗ ਬਹੁਤ ਸਾਰੇ ਸਟੂਡੈਂਟਸ ਨੂੰ ਫਰਸਟ੍ਰੇਟਿੰਗ ਲੱਗਦੀ ਆ। ਇਹ ਕਿਉਂ ਲੱਗਦੀ ਆ? ਕਿਉਂਕਿ ਆਪਣੇ ਮਾਈਂਡ 'ਚ ਆ, ਕਿਉਂਕਿ ਆਪਾਂ ਸੋਚਿਆ ਹੋਇਆ ਵੀ ਸਾਨੂੰ ਇਹ ਔਖੀ ਲੱਗਦੀ ਆ। ਠੀਕ ਹੈ, ਕਿਉਂਕਿ ਆਪਾਂ ਨੂੰ ਪੜ੍ਹਨਾ ਪਸੰਦ ਨਹੀਂ। ਪਰ ਜੇ ਆਪਾਂ ਇਹ ਸੋਚਾਂਗੇ ਵੀ ਮੈਂ ਪੜ੍ਹਨਾ, ਥੋੜ੍ਹਾ ਜਿਹਾ ਤਾਂ ਪੜ੍ਹਨਾ ਹੀ ਪੈਣਾ, ਕਿਉਂਕਿ ਜੇ ਬਾਹਰ ਜਾਣਾ ਤਾਂ ਪੜ੍ਹਨਾ ਪੈਣਾ। ਸੈਕਿੰਡ ਪੁਆਇੰਟ, ਜਿਨ੍ਹਾਂ ਦੇ ਸਟੂਡੈਂਟਸ ਬਹੁਤ ਸਾਰੇ ਇਹੋ ਜਿਹੇ ਸਟੂਡੈਂਟਸ ਹੋਣੇ ਆ ਜਿਨ੍ਹਾਂ ਦੀ ਕੰਪਲੀਟ ਨਹੀਂ ਹੁੰਦੀ ਹੋਣੀ ਟਾਈਮ 'ਤੇ। ਜਿਹੜੀ ਰੀਡਿੰਗ ਕੰਪਲੀਟ ਨਹੀਂ। 3 ਪੈਸੇਜ ਜਾਂ 4 ਜੀਟੀ ਦੇ ਵਿੱਚ 4 ਪੈਸੇਜ ਹੁੰਦੇ ਆ, ਸੋ 4 ਪੈਸੇਜ ਨਹੀਂ ਕੰਪਲੀਟ ਹੁੰਦੇ। ਤੇ ਜਿਹੜੇ ਅਕੈਡਮਿਕ ਦੇ 3 ਪੈਸੇਜ ਹੁੰਦੇ ਆ ਤਾਂ 3 ਪੈਸੇਜ ਕੰਪਲੀਟ ਨਹੀਂ ਹੁੰਦੇ। ਤਾਂ ਇਹ ਵੀਡੀਓ ਤੁਹਾਡੇ ਲਈ ਆ ਗਾਇਸ। ਠੀਕ ਹੈ, ਜਿਹੜੇ ਸਟੂਡੈਂਟਸ 18 ਤੋਂ 23 ਸਕੋਰ ਕਰ ਰਹੇ ਆ ਤੇ ਇਸ ਤੋਂ ਉੱਪਰ ਨਹੀਂ ਜਾ ਰਹੇ, ਠੀਕ ਹੈ, ਇਹ ਉਹਨਾਂ ਲਈ ਹੈ ਵੀਡੀਓ। ਠੀਕ ਹੈ, ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਵੀ ਟਾਈਮ ਨੂੰ ਕਿਵੇਂ ਮੈਨੇਜ ਕਰਨਾ ਜਿਹਦੇ ਨਾਲ ਆਪਾਂ ਨੂੰ ਜ਼ਿਆਦਾ ਆਪਣਾ ਦਿਮਾਗ ਨਾ ਲਾਉਣਾ ਪਵੇ ਤੇ ਈਜ਼ੀਲੀ ਆਪਾਂ ਨੂੰ ਆਨਸਰਸ ਮਿਲ ਜਾਣ, ਬਹੁਤ ਈਜ਼ੀਲੀ ਆਨਸਰਸ ਮਿਲ ਜਾਣ ਤੇ ਆਪਣਾ ਦਿਮਾਗ ਖਰਾਬ ਨਾ ਹੋਵੇ, ਫਰਸਟ੍ਰੇਟ ਨਾ ਹੋਈਏ ਆਪਾਂ। ਠੀਕ ਹੈ, ਮੇਨ ਗੱਲ ਹੁੰਦੀ ਹੈ ਮਾਈਂਡ ਦੀ। ਜਦੋਂ ਆਪਾਂ ਨੂੰ ਕੋਈ ਆਨਸਰ ਨਹੀਂ ਮਿਲਦੇ ਫਿਰ ਆਪਾਂ ਕਹਿੰਦੇ ਯਾਰ ਛੱਡ ਮੈਥੋਂ ਨਹੀਂ ਹੁੰਦੀ। ਇਹ ਚੀਜ਼ ਆਪਾਂ ਨੂੰ ਕਰਨੀ ਹੀ ਨਾ ਪਵੇ, ਇਹੋ ਜਿਹੀ ਟ੍ਰਿਕ ਤੁਹਾਨੂੰ ਦੱਸਾਂਗੇ। ਠੀਕ ਹੈ, ਵੀ ਤੁਹਾਨੂੰ ਜਿਹੜੇ ਆਨਸਰਸ ਨੇ ਉਹ ਈਜ਼ੀਲੀ ਮਿਲਦੇ ਰਹਿਣ। ਠੀਕ ਹੈ, ਸੋ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਵਾਰ ਫੇਰ ਦੱਸ ਦਿਆਂ ਵੀ ਜੇ ਕਿਸੇ ਨੇ ਇਸ ਤੋਂ ਪਹਿਲਾਂ ਵਾਲੀ ਵੀਡੀਓ ਨਹੀਂ ਦੇਖੀ ਹੈਗੀ ਤਾਂ ਉਹ ਜ਼ਰੂਰ ਦੇਖ ਲਿਓ। ਮੈਂ ਇੱਥੇ ਲਿੰਕ ਤੁਹਾਨੂੰ ਦੇ ਦੂੰਗਾ। ਠੀਕ ਹੈ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੇ ਇਹ ਉਸ ਦਾ ਨੈਕਸਟ ਸਟੈਪ ਹੈ। ਆਪਾਂ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ ਜਿਹਦੇ ਵਿੱਚ ਸਟੈਪ ਬਾਈ ਸਟੈਪ ਆਪਾਂ ਸਾਰੀਆਂ ਚੀਜ਼ਾਂ ਤੁਹਾਨੂੰ ਰੀਡਿੰਗ ਦੀਆਂ ਦੱਸਾਂਗੇ ਤੇ ਤੁਹਾਨੂੰ ਰੀਡਿੰਗ ਦੇ ਵਿੱਚ ਕੋਈ ਵੀ ਡਾਊਟ ਨਹੀਂ ਰਹੂਗੀ। ਜੇ ਕਿਸੇ ਨੂੰ ਕੋਈ ਡਾਊਟ ਹੋਈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ।
So guys, if you are new on my channel, consider subscribing and do not forget to press the bell icon क्योंकि ये बहुत ज़रूरी है। ਆਪਾਂ ਨਵੀਂ सीरीज अपलोड ਕਰਨ ਜਾ ਰਹੇ ਹਾਂ स्पेशली on reading step by step। ਤੁਹਾਨੂੰ headings, fill in the blanks, true false and so on ਜਿੰਨੇ ਵੀ sections ਹੁੰਦੇ ਸਾਰੀਆਂ अपलोड ਕਰੂੰਗਾ। रीडिंग ਦੇ ਵਿੱਚ ਤੁਹਾਨੂੰ ਕੋਈ डाउट नहीं रहनी, ਇਸ ਲਈ ਬੈਲ ਆਈਕਨ ਜ਼ਰੂਰ ਦਬ ਲਿਓ ਕਿਉਂਕਿ ਉਸ ਤੋਂ ਬਗੈਰ ਤੁਹਾਨੂੰ ਨੋਟੀਫਿਕੇਸ਼ਨ ਨਹੀਂ ਮਿਲਣਾ ਜਦੋਂ ਵੀ ਮੈਂ ਨਵੀਂ ਵੀਡੀਓ ਅਪਲੋਡ ਕਰੂੰਗਾ। ਸੋ ਗਾਇਜ਼, ਜਿਵੇਂ ਤੁਸੀਂ ਦੇਖ ਸਕਦੇ ਹੋ ਟਾਈਮ ਮੈਨੇਜ ਕਰਨਾ ਰੀਡਿੰਗ ਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਬੇਸਿਕਲੀ ਇਹ ਤੁਹਾਡਾ ਟੈਸਟ ਕੁਐਸਚਨ ਲੱਭਣ ਦਾ ਨਹੀਂ ਹੈਗਾ, ਇਹ ਤੁਹਾਡਾ ਟੈਸਟ ਹੈ ਟਾਈਮ ਮੈਨੇਜ ਕਰਨ ਦਾ। ਵੀ ਟਾਈਮ ਕਿਵੇਂ ਮੈਨੇਜ ਕਰਦੇ ਹੋ, ਕਿੰਨੇ ਟਾਈਮ 'ਚ ਤੁਸੀਂ ਚੀਜ਼ਾਂ ਨੂੰ ਲੱਭਦੇ ਹੋ, ਕਿੰਨੇ ਸਮਾਰਟਲੀ, ਹਾਰਡ ਵਰਕ ਨਹੀਂ, ਕਿੰਨੇ ਸਮਾਰਟਲੀ ਤੁਸੀਂ ਆਨਸਰਸ ਲੱਭਦੇ ਹੋ, ਇਹ ਉਸ ਚੀਜ਼ ਦਾ ਟੈਸਟ ਹੈ। ਠੀਕ ਹੈ, ਸੋ टाइम मैनेज करन नाल ही तुसी 7 to above बैंड स्कोर कर सकते हो। नाउ बहुत सारे स्टूडेंट्स हुण पुछदे हुण सोचदे होणे आ भी यार टाइम मैनेज कह रहे आ करना किवें आ टाइम मैनेज। सो मैं इसे चीज़ दी तुहानूं डिटेल्ड एक्सप्लेनेशन दिंदा हां। टाइम मैनेज करन दा सब तो बेस्ट तरीका ये आ भी आपां क्वेश्चनस नूं किवें अटैम्प्ट करदे आ। सपोज एक पैसेज आ, ठीक है, एक पैसेज आ जिहदे विच तीन सैक्शन ने। पहला सैक्शन हैगा हेडिंग्स, सैकेंड सैक्शन हैगा ट्रू फॉल्स एंड थर्ड सैक्शन इज फिलअप्स। ठीक है, ईजी है, आई होप भी तुहानूं सारिआं नूं क्लीयर होगा। पहला सैक्शन हैगा हेडिंग्स, सैकेंड सैक्शन ट्रू फॉल्स नॉट गिवन, थर्ड सैक्शन हैगा फिलअप्स। एक पैसेज दे विच जिहड़ा अकैडमिक दा पहला पैसेज हुंदा ਉਹਦੇ ਵਿੱਚ 13 क्वेश्चन ਹੁੰਦੇ ਆ। ਪਹਿਲੇ ਦੋ ਦੇ ਵਿੱਚ 13 ਹੁੰਦੇ ਆ, ਲਾਸਟ ਦੇ ਵਿੱਚ 14 क्वेश्चन ਹੁੰਦੇ ਆ। ਠੀਕ ਹੈ, ਹੁਣ ਇਹਦੇ ਵਿੱਚ 13 क्वेश्चन ਨੇ, 3 ਸੈਕਸ਼ਨ ਨੇ। ਬਹੁਤ ਸਾਰੇ ਸਟੂਡੈਂਟਸ ਕੀ ਕਰਦੇ ਆ, ਸਭ ਤੋਂ ਪਹਿਲਾਂ ਹੈਡਿੰਗਸ ਲੱਭਣਗੇ। ਠੀਕ ਹੈ, ਪਹਿਲਾਂ ਹੈਡਿੰਗਸ ਲੱਭਣ ਲਈ ਆ ਪੈਸੇਜ ਦਿੱਤਾ ਹੋਇਆ ਸਪੋਜ਼। ਠੀਕ ਹੈ, A B C ਤੇ D ਮੈਂ ਤੁਹਾਨੂੰ ਇੱਥੇ ਕਲੀਅਰ ਕਰ ਦੇਣਾ, ਮੈਨੂੰ ਲੱਗਦਾ ਵੀ ਦਿਸਦਾ ਨਹੀਂ ਪਿਆ ਇਹਦੇ ਤੇ। ਠੀਕ ਹੈ, A B C and D। ठीक है, चार पैराग्राफ ने सपोज एक पैसेज ਦੇ ਵਿੱਚ। ठीक है, पहला A पैराग्राफ रीड करनगे, फिर ਉਹਦੀ ਹੈਡਿੰਗ ਲੱਭਣਗੇ, फिर B, फिर C, फिर D। ਚਾਰੋਂ ਪੈਰਾਗ੍ਰਾਫ ਸਾਰੇ ਰੀਡ ਕਰ ਲਏ। ਠੀਕ ਹੈ, ਚਲੋ ਤੁਹਾਨੂੰ ਰੀਡਿੰਗਸ ਹੈਡਿੰਗਸ ਮਿਲ ਵੀ ਗਈਆਂ, ਪਰ ਯਾਰ ਇੱਕ ਵਾਰ 'ਚ ਤੁਸੀਂ ਸਾਰਾ ਪੈਸੇਜ ਪੜ੍ਹ ਲਿਆ, ਫਿਰ ਦੂਰੀ ਵਾਰੀ ਦੁਬਾਰਾ ਪੜ੍ਹੋਗੇ ਟਰੂ ਫਾਲਸ ਨਾਟ ਗਿਵਨ ਲੱਭਣ ਲਈ। ਠੀਕ ਹੈ, ਫਿਰ ਤੀਜੀ ਵਾਰੀ ਫਿਰ ਦੁਬਾਰਾ ਤੋਂ ਪੜ੍ਹੋਗੇ ਫਿਲਅਪਸ ਫਾਈਂਡ ਆਊਟ ਕਰਨ ਲਈ। ਲੱਗ ਗਿਆ ਨਾ ਟਾਈਮ, ਕਿੰਨੀ ਵਾਰੀ ਤੁਸੀਂ ਪੜ੍ਹ ਲੈਣੇ ਹੋ ਟਰੂ। ਆਪ ਸੋਚੋ ਵੀ ਇੱਕ ਪੈਸੇਜ ਨੂੰ ਤੁਸੀਂ ਅਪਰੋਕਸੀਮੇਟਲੀ 2 ਵਾਰ ਤਾਂ ਰੀਡ ਕਰ ਹੀ ਲੈਂਦੇ ਹੋ। ਇਹਦਾ ਸੋਲਿਊਸ਼ਨ ਕੀ ਆ? ਇਹਦਾ ਸੋਲਿਊਸ਼ਨ ਇਹ ਆ ਵੀ ਪਹਿਲਾਂ ਸਾਰੀ ਲਿਸਟ ਜਿਹੜੀ ਹੈਡਿੰਗਸ ਦੀ ਲਿਸਟ ਹੁੰਦੀ ਹੈ ਤੁਹਾਨੂੰ ਦਿੱਤੀ ਹੋਈ ਹੈ ਜਿਹੜੀ, ਉਹ ਸਾਰੀ ਦੀ ਸਾਰੀ ਲਿਸਟ ਇੱਕ ਵਾਰ ਰੀਡ ਕਰ ਲਓ। ਕਿਵੇਂ ਰੀਡ ਕਰਨੀ ਹੈ ਡਿਟੇਲ ਦੇ ਵਿੱਚ ਮੈਂ ਇੱਥੇ ਲਿੰਕ ਦੇ ਦੂੰਗਾ ਤੁਹਾਨੂੰ। ਠੀਕ ਹੈ, ਲਿਸਟ ਹੈਡਿੰਗਸ ਦੀ ਲਿਸਟ ਕਿਵੇਂ ਰੀਡ ਕਰੀਦੀ ਆ ਉਹ ਮੈਂ ਤੁਹਾਨੂੰ ਦਿਖਾਇਆ ਹੋਇਆ ਇੱਕ ਵੀਡੀਓ ਦੇ ਵਿੱਚ। ਸੋ ਉਹ ਮੈਂ ਲਿੰਕ ਪਾ ਦੂੰਗਾ ਤੇ ਨੈਕਸਟ ਵੀਡੀਓ ਆਪਾਂ ਪਰਟੀਕੂਲਰ ਇੱਕ ਹੈਡਿੰਗਸ ਤੇ ਪਾਉਣੀ ਆ, ਉਹਦੇ ਵਿੱਚ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸੂੰਗਾ ਵੀ ਲਿਸਟ ਕਿਵੇਂ ਰੀਡ ਕਰੀਦੀ ਆ, ਜਿਹਦੇ ਨਾਲ ਤੁਹਾਨੂੰ ਸਾਰੇ ਜਿਹੜੇ ਵਰਡਸ ਨੇ, ਬਹੁਤ ਸਾਰੇ ਸਟੂਡੈਂਟਸ ਦਾ ਇਹ ਵੀ ਕੁਐਸਚਨ ਹੁੰਦਾ ਵੀ ਸਾਡੇ ਦਿਮਾਗ ਅਸੀਂ ਭੁੱਲ ਜਾਂਦੇ ਆ। ਠੀਕ ਹੈ, ਮੈਂ ਤੁਹਾਨੂੰ ਇੱਕ ਇਹੋ ਜਿਹਾ ਤਰੀਕਾ ਦੱਸੂੰਗਾ ਜਿਹਦੇ ਨਾਲ ਤੁਸੀਂ ਜਿਹੜੀ ਚੀਜ਼ ਰੀਡ ਕਰ ਲਈ ਤੁਸੀਂ ਉਹ ਭੁੱਲੋਗੇ ਹੀ ਨਹੀਂ। ਠੀਕ ਹੈ, ਪਹਿਲਾਂ ਲਿਸਟ ਪੂਰੀ ਦੀ ਪੂਰੀ ਲਿਸਟ ਰੀਡ ਕਰ ਲੈਣੀ ਹੈ ਹੈਡਿੰਗਸ ਦੀ। ਉਸ ਤੋਂ ਬਾਅਦ ਜਿਵੇਂ 5 to 9 ਟਰੂ ਫਾਲਸ ਨਾਟ ਗਿਵਨ ਨੇ। ਠੀਕ ਹੈ, ਪਹਿਲੇ ਦੋ ਟਰੂ ਫਾਲਸ ਨਾਟ ਗਿਵਨ ਰੀਡ ਕਰਨੇ ਆ। ਦੋ ਕਿਉਂ ਕਰਨੇ ਆ? ਕਿਉਂਕਿ ਕਈ ਵਾਰ ਕੀ ਹੁੰਦਾ, ਸਪੋਜ਼ 5 to 9 ਟਰੂ ਫਾਲਸ ਨਾਟ ਗਿਵਨ ਨੇ, 5th ਦਾ ਆਨਸਰ ਹੈਗਾ ਜੀ ਨਾਟ ਗਿਵਨ। ਤੁਸੀਂ ਕੀ ਕਰੋਗੇ? ਤੁਸੀਂ A ਪੈਰਾਗ੍ਰਾਫ ਪੜ੍ਹ ਲਿਆ, ਕੀਵਰਡ ਤੁਹਾਨੂੰ ਮਿਲ ਜੂਗਾ। ਇਹ ਵੀ ਗੱਲ ਨਾਲ ਵੀ ਕੀਵਰਡ ਤੁਹਾਨੂੰ ਮਿਲ ਗਿਆ, ਪਹਿਲੀ ਟਰੂ ਫਾਲਸ ਜਿਹੜੀ ਹੈਗੀ ਆ ਉਹਦਾ ਕੀਵਰਡ ਮਿਲ ਗਿਆ, ਆਨਸਰ ਮਿਲ ਨਹੀਂ ਰਿਹਾ। ਤੁਸੀਂ ਕੀ ਕਰੋਗੇ? A ਪੈਰਾਗ੍ਰਾਫ ਰੀਡ ਕਰ ਲਿਆ, ਆਪਾਂ ਫਿਰ ਹਟਣਾ ਤਾਂ ਹੈ ਨਹੀਂ ਕਿਉਂਕਿ ਆਪਾਂ ਸਕਿਪ ਨਹੀਂ ਕਰਦੇ, ਫਿਰ ਆਪਾਂ B ਪੈਰਾਗ੍ਰਾਫ ਵੀ ਰੀਡ ਕਰਾਂਗੇ, ਹੋ ਗਿਆ ਟਾਈਮ ਵੇਸਟ। ਠੀਕ ਹੈ, ਇਹੀ ਜੇ ਆਪਾਂ 5th ਦੇ ਨਾਲ 6th ਕੁਐਸਚਨ ਰੀਡ ਕੀਤਾ ਹੁੰਦਾ ਵੀ 6th ਕੁਐਸਚਨ ਕੀ ਆ, ਫਿਰ ਕੀ ਹੋਣਾ ਸੀ? 5th ਰੀਡ ਕਰ ਲਿਆ, ਕੀਵਰਡ ਮਿਲ ਗਿਆ, ਮਿਲਿਆ ਫੇਰ ਨਹੀਂ। ਠੀਕ ਹੈ, ਮਿਲਿਆ ਨਹੀਂ ਆਪਾਂ ਨੂੰ ਪਹਿਲਾਂ ਵਾਂਗੂ ਮਿਲਿਆ ਨਹੀਂ, ਪਰ ਆਪਾਂ B ਪੈਰਾਗ੍ਰਾਫ ਤੇ ਆ ਗਏ। B ਪੈਰਾਗ੍ਰਾਫ 'ਚ ਆਪਾਂ ਨੂੰ 6th ਦਾ ਤਾਂ ਆਨਸਰ ਮਿਲੂਗਾ ਨਾ। ਠੀਕ ਹੈ, 6th ਦਾ ਤਾਂ ਆਨਸਰ ਮਿਲੂਗਾ। ਸੋ ਮੇਨ ਗੱਲ ਕੀ ਆ ਵੀ ਤੁਹਾਡਾ ਟਾਈਮ ਨਹੀਂ ਵੇਸਟ ਹੋਊਗਾ। ਠੀਕ ਹੈ, ਟਾਈਮ ਨਹੀਂ ਵੇਸਟ ਹੋਊਗਾ। ਪਹਿਲੇ ਦੋ ਟਰੂ ਫਾਲਸ ਰੀਡ ਕਰ ਲੈਣੇ ਆ, ਨਾਲ ਹੀ 2 ਫਿਲ ਇਨ ਦਾ ਬਲੈਂਕਸ ਜਾਂ 1 ਫਿਲਅਪ ਰੀਡ ਕਰ ਲੈਣਾ ਪਹਿਲਾ ਪੁਆਇੰਟ, ਕਿਉਂਕਿ ਸਾਰੇ ਤਕਰੀਬਨ ਸੀਰੀਅਲ ਆਰਡਰ ਦੇ ਵਿੱਚ ਹੁੰਦੇ ਆ। ਸਪੋਜ਼ ਮੈਂ ਤੁਹਾਨੂੰ ਦੱਸਦਾ ਹੁਣ, ਜੇ 5th ਫਿਲ ਇਨ ਦਾ 5th ਟਰੂ ਫਾਲਸ ਦਾ ਆਨਸਰ ਤੁਹਾਨੂੰ A ਪੈਰਾਗ੍ਰਾਫ 'ਚੋਂ ਮਿਲ ਗਿਆ। ਠੀਕ ਹੈ, ਪਹਿਲੀਆਂ ਲਾਈਨਾਂ 'ਚੋਂ ਤੁਹਾਨੂੰ 5th ਟਰੂ ਫਾਲਸ ਦਾ ਆਨਸਰ ਮਿਲ ਗਿਆ। ਠੀਕ ਹੈ, ਤਾਂ ਜਿਹੜਾ 6th ਦਾ ਆਨਸਰ ਹੈ ਅਪਰੋਕਸੀਮੇਟਲੀ ਤੁਹਾਨੂੰ ਉਹਦੇ ਤੋਂ ਥੱਲੇ ਜਾਂ B ਪੈਰਾਗ੍ਰਾਫ ਦੀਆਂ ਪਹਿਲੀਆਂ ਲਾਈਨਸ ਦੇ ਵਿੱਚ ਮਿਲੂਗਾ। ਠੀਕ ਹੈ, A ਪੈਰਾਗ੍ਰਾਫ ਦੀ ਨੀਚੇ ਵਾਲੀਆਂ ਲਾਈਨਸ ਜਾਂ B ਪੈਰਾਗ੍ਰਾਫ ਦੀਆਂ ਪਹਿਲੀਆਂ ਲਾਈਨਸ 'ਚੋਂ ਮਿਲੂਗਾ, ਕਿਉਂਕਿ ਇਹ
90% ਸੀਰੀਅਲ ਆਰਡਰ ਦੇ ਵਿੱਚ ਹੀ ਹੁੰਦੇ ਆ, ਠੀਕ ਹੈ। ਹੋ ਸਕਦਾ ਵੀ ਬੀ ਪੈਰਾਗ੍ਰਾਫ ਦੇ ਨਾਲ ਹੀ, ਠੀਕ ਹੈ, ਜਾਂ ਸੀ ਪੈਰਾਗ੍ਰਾਫ ਦੇ ਵਿੱਚ ਤੁਹਾਨੂੰ ਫਿਲਅਪਸ ਦਾ ਆਨਸਰ ਵੀ ਮਿਲ ਜਾਵੇ, ਠੀਕ ਹੈ। ਫਿਰ ਕੀ ਹੋਊਗਾ, ਜਦੋਂ ਤੁਸੀਂ ਸੀ ਪੈਰਾਗ੍ਰਾਫ ਰੀਡ ਕਰੋਗੇ ਨਾਲੇ ਤਾਂ ਤੁਹਾਨੂੰ 8th ਟਰੂ ਫਾਲ ਦਾ ਆਨਸਰ ਮਿਲੂਗਾ, ਠੀਕ ਹੈ, ਨਾਲੇ 10th ਫਿਲਅਪ ਦਾ ਆਨਸਰ ਮਿਲੂਗਾ, ਨਾਲ ਹੀ ਤੁਹਾਨੂੰ ਕੀ ਮਿਲੂਗਾ, ਲਿਸਟ ਆਫ ਹੈਡਿੰਗਸ ਦਾ ਆਨਸਰ। ਸੋ ਇੱਕੋ ਵਾਰੀ 'ਚ ਤੁਸੀਂ ਰੀਡ ਕਰਕੇ ਤਿੰਨ ਆਨਸਰ 2 ਮਿੰਟ ਦੇ ਵਿੱਚ ਤੁਸੀਂ 3 ਆਨਸਰ ਲੱਭੋਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਟਾਈਮ ਮੈਨੇਜ ਕਰਦੇ ਹਾਂ। ਕਿੱਥੇ ਤਾਂ ਆਪਾਂ ਇੱਕ ਵਾਰੀ ਰੀਡ ਕੀਤਾ ਪੈਸੇਜ, ਇੱਕ ਆਨਸਰ ਲੱਭਣ ਲਈ, ਫਿਰ ਦੂਰੀ ਵਾਰੀ, ਫਿਰ ਤੀਜੀ ਵਾਰੀ ਰੀਡ ਕੀਤਾ, ਫਿਰ ਆਪਾਂ ਨੂੰ ਕਿਤੇ ਜਾ ਕੇ ਆਨਸਰਸ ਮਿਲਣੇ ਆ। ਕਿੱਥੇ ਆਪਾਂ ਇੱਕੋ ਵਾਰੀ ਪੈਸੇਜ ਰੀਡ ਕਰਨਾ ਤੇ ਆਪਾਂ ਨੂੰ ਦੂਰੀ ਵਾਰੀ ਪੈਸੇਜ ਰੀਡ ਕਰਨ ਦੀ ਲੋੜ ਨਹੀਂ ਪੈਣੀ, ਆਪਾਂ ਨੂੰ ਸਾਰੇ ਦੇ ਸਾਰੇ ਆਨਸਰਸ ਮਿਲ ਜਾਣੇ ਆ। ਇਹਨੂੰ ਕਹਿੰਦੇ ਟਾਈਮ ਮੈਨੇਜਮੈਂਟ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਟਾਈਮ ਮੈਨੇਜ ਕਰ ਸਕਦੇ ਹਾਂ। ਆਈ ਹੋਪ ਤੁਹਾਨੂੰ ਕਲੀਅਰਲੀ ਸਮਝ ਲੱਗ ਗਈ ਹੋਵੇ, ਠੀਕ ਆ। ਜੇ ਨਹੀਂ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਆਪਾਂ ਜਿਹੜੀ ਨੈਕਸਟ ਵੀਡੀਓ ਆ ਉਹਦੇ ਵਿੱਚ ਲਿਸਟ ਆਫ ਹੈਡਿੰਗਸ ਕਰਨੀਆਂ ਨੇ, ਵੀ ਲਿਸਟ ਆਫ ਹੈਡਿੰਗਸ ਨੂੰ ਕਿਵੇਂ ਆਪਾਂ ਆਸਾਨੀ ਨਾਲ ਕਰ ਸਕਦੇ ਹਾਂ, ਜਿਹਦੇ ਨਾਲ ਸਾਰੀਆਂ ਲਿਸਟ ਆਫ ਹੈਡਿੰਗਸ ਸਹੀ ਹੋਣ, ਠੀਕ ਹੈ। ਤੇ ਟਰੂ ਫਾਲਸ ਨਾਟ ਗਿਵਨ ਐਂਡ ਫਿਲਅਪਸ ਵੀ ਆਪਾਂ ਨਾਲ ਹੀ ਕਵਰ ਕਰਾਂਗੇ, ਠੀਕ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਫਰੈਂਡਸ ਦੇ ਨਾਲ। ਤੇ ਜੇ ਕਿਸੇ ਨੇ ਆਨਲਾਈਨ ਕਲਾਸਿਸ ਲੈਣੀਆਂ ਨੇ ਜਾਂ ਆਫਲਾਈਨ ਕਲਾਸਿਸ ਲੈਣੀਆਂ ਨੇ, ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ ਮੇਰੇ WhatsApp ਨੰਬਰ ਤੇ, ਠੀਕ ਹੈ। And here I end up with this video. I hope you liked it. If yes, do share with your friends and like the video. Thanks for watching.